ਅਸੀਂ ਇੱਥੇ ਪਹਿਲੀ ਵਾਰ ਬਲੱਡ ਡੋਨੇਟ ਦਾ ਕੈਂਪ ਲਾਇਆ ਜੀ। ਸਾਡੇ ਸਾਰੇ ਵਰਕਾਂ ਨੂੰ ਵੀ ਹੋਰ ਸਾਰੇ ਸਹਿਯੋਗੀ ਹੋ ਗਈ ਆ, ਸਾਰਿਆਂ ਸਹਿਯੋਗ ਦੇ ਨਾਲ ਅਸੀਂ ਅੱਜ ਇਹ ਕੰਮ ਕੀਤਾ ਜੀ। ਬਹੁਤ ਵਧੀਆ ਹੋਇਆ, ਲੋਕਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਸਾਰੇ ਇਲਾਕੇ ਨੇ ਸਾਡਾ ਸਹਿਯੋਗ ਦਿੱਤਾ ਜੀ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਭ ਤੋਂ ਜ਼ਿਆਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 29/5/2023 ਜੋ ਕਿ ਅੱਜ ਸਾਡੇ ਪ੍ਰਧਾਨ ਸਾਹਿਬ ਗੁਰੂ ਨਾਨਕ ਟੈਕਸੀ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਹੈ ਇਸ ਵੇਲੇ, ਜੋ ਕਿ ਬਹੁਤ ਹੀ ਸੁਚੱਜਾ ਉਪਰਾਲਾ ਕਰ ਰਹੇ ਆ ਕਿ ਖੂਨਦਾਨ ਕੈਂਪ ਜੋ ਚੱਲ ਰਿਹਾ, ਸਵੈ ਖੂਨਦਾਨ ਕੈਂਪ, ਜਿਸ ਦੀ ਕਿ ਸਾਡੇ ਇਲਾਕੇ ਨੂੰ ਸਾਡੇ ਸਮਾਜ ਨੂੰ ਬਹੁਤ ਲੋੜ ਰਹਿੰਦੀ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ, ਜਿਸ ਦੇ ਨਾਲ ਕਿ ਅਸੀਂ ਆਉਣ ਵਾਲੀਆਂ ਜੋ ਵੀ ਸਾਡੀਆਂ ਕੀ ਕਹਿੰਦੇ ਮਾੜਾ ਟਾਈਮ ਕਹਿ ਸਕਦੇ ਜਾਂ ਕੁਛ ਵੀ ਕਹਿ ਸਕਦੇ ਹਾਂ, ਉਹਦੇ ਵਿੱਚ ਸਾਨੂੰ ਸਹਾਇਤਾ ਮਿਲਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਕੈਂਪ ਨੂੰ ਨਵਟੇਰੇ ਚਾੜਿਆ, ਅਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਸਾਰੀ ਟੀਮ ਦਾ। ਸਾਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ ਕਿ ਜੋ ਖੂਨਦਾਨ ਹੈ, ਖੂਨਦਾਨ ਮਹਾਂਦਾਨ ਹੈ, ਜੋ ਕਿ ਅੱਜ ਇਹਨਾਂ ਨੇ ਉਹ ਕੀਤਾ ਵੀ ਹੈ। ਸੋ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਫਿਰ ਵੀ ਪ੍ਰਧਾਨ ਸਾਹਿਬ ਹੋਣਾ ਦਾ ਥੈਂਕ ਯੂ ਕਰਦਾ। ਪ੍ਰਧਾਨ ਸਾਹਿਬ ਬਹੁਤ ਵਧੀਆ ਉਪਰਾਲਾ ਤੁਹਾਡਾ, ਠੀਕ ਹੈ ਜੀ, ਥੈਂਕ ਯੂ ਜੀ।